ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਵਲੌਗ 'ਚ ਸਵਾਗਤ ਆ। ਅਸੀਂ ਚੈਨਲ ਦਾ ਨਾਮ ਅਜੇ ਡਿਸਾਈਡ ਨਹੀਂ ਕੀਤਾ। ਅੱਜ ਤੁਹਾਨੂੰ ਅਸੀਂ ਵਲੌਗ ਦਿਖਾਉਣ ਜਾ ਰਹੇ ਹਾਂ ਜੀਪ ਦੇ ਅੰਦਰ ਜਿਹੜੀ ਮੀਂਹ ਦੇ ਕਰਕੇ ਰਸਟ ਵਗੈਰਾ ਜਿਹੜਾ ਫਲੋਰ ਦੇ ਉੱਪਰ ਜੰਮ ਜਾਂਦੀ ਹੈ ਥਾਰ ਜਾਂ ਜੀਪ ਦੇ ਵਿੱਚ, ਜਿਹੜੀ ਓਪਨ ਸਪੈਸ਼ਲੀ ਜੀਪ ਜਾਂ ਥਾਰ ਹੁੰਦੀਆਂ ਵਾ, ਉਹਨੂੰ ਰਿਮੂਵ ਕਿੱਦਾਂ ਕੀਤਾ ਜਾਂਦਾ, ਇਹ ਸਾਰਾ ਕੁਝ ਤੁਹਾਨੂੰ ਦਿਖਾਉਣ ਲੱਗੇ ਹਾਂ। ਉਹਨੂੰ ਆਪਾਂ ਸਾਰਾ ਕਲੀਨ ਅਪ ਕਰਕੇ ਤੇ ਰੂਬਾ ਸੀਲ ਲਾਵਾਂਗੇ ਆਪਾਂ ਇਹਨੂੰ, ਤੇ ਸਾਡੇ ਨਾਲ ਕੰਟੀਨਿਊ ਰਹੋ। ਪਹਿਲਾਂ ਇਹਦੀ ਹਾਲਤ ਵੇਖ ਲਓ, ਹਾਲਤ ਦਿਖਾ ਦਿਓ ਤੁਸੀਂ। ਆਹ ਦਾ ਐਂਪਲੀਫਾਇਰ ਕੱਢਿਆ ਹੋਇਆ ਸੀ ਤੇ ਆਹ ਜਿਹੜੀਆਂ ਸੀਟਾਂ ਵਗੈਰਾ ਅਸੀਂ ਰਿਮੂਵ ਕਰਦੀਆਂ ਵਾ। ਆ ਪਿੱਛੇ ਵਾਲੀਆਂ ਸੀਟਾਂ ਵੀ ਹੋਪਫੁਲੀ ਕਰਾਂਗੇ ਆਪਾਂ ਰਿਮੂਵ। ਅੱਗੇ ਥੋੜਾ ਜ਼ਿਆਦਾ ਰਸਟਾ, ਪਿੱਛੇ ਹੈ ਨਹੀਂ ਆ। ਤੇ ਹੁਣ ਆਪਾਂ ਚੱਲਦੇ ਹਾਂ ਕੰਮ ਵੱਲ ਨੂੰ। ਲੋ ਜੀ, ਸਾਰੀ ਆਪਾਂ ਰਸਟ ਜਿਹੜੀ ਰਗੜ ਕੇ ਲਾ ਚੁੱਕੇ ਹਾਂ। ਆਹ ਵੀ ਸਾਰੀ ਤੁਹਾਨੂੰ ਡਿਫਰੈਂਸ ਪਤਾ ਲੱਗ ਜਾਣਾ ਵਾ ਪਹਿਲਾਂ ਵੀ, ਕਿਉਂਕਿ ਆਪਾਂ ਸਟਾਰਟਿੰਗ 'ਚ ਵੀ ਪਾਈ ਸੀ। ਤੇ ਹੁਣ ਅੱਜ ਆਪਾਂ ਲੱਗੇ ਹਾਂ ਜੀ ਨਾ, ਜਿਹੜਾ ਆਪਾਂ ਰਬਰ ਸੀਲ ਵੀ ਕਹਿ ਦਿੰਦੇ, ਡਿਲਾਈਟ ਕੰਪਨੀ ਦਾ ਵਾ, ਐਂਟੀ ਕਰੋਸਿਵ ਆ, ਮਤਲਬ ਕਿ ਜੰਗ ਨਹੀਂ ਲੱਗੂਗਾ ਇਹਨੂੰ ਇਹਦੇ ਨਾਲ। ਤੇ ਬਾਕੀ ਆਪਾਂ ਇੱਕ ਸਪਰੇਅ ਵੀ ਲੱਭ ਰਹੇ ਸੀਗੇ, ਐਂਟੀ ਜਿਹੜੀ ਰਸਟ ਸਪਰੇਅ ਹੁੰਦੀ, ਪਰ ਉਹ ਸਾਨੂੰ ਮਿਲੀ ਨਹੀਂ ਕਿਤੇੋਂ ਲੋਕਡਾਊਨ ਦੇ ਕਰਕੇ। ਬਾਅਦ 'ਚ ਤੁਹਾਨੂੰ ਦਿਖਾਉਂਦੇ ਆ, ਨਾਲ ਵੇਖੋ ਤੁਸੀਂ ਕਿੱਦਾਂ ਹੁੰਦਾ। ਬਾਅਦ ਤੁਹਾਨੂੰ ਕੰਪਲੀਟ ਵੀ ਦਿਖਾਵਾਂਗੇ ਆਪਾਂ ਆਫਟਰ ਕੰਪਲੀਸ਼ਨ ਕਿ ਕਿੱਦਾਂ ਦੀ ਲੁੱਕ ਆਉਂਦੀ ਹੈ। ਤੇ ਜੁੜੇ ਰਹੋ ਸਾਡੇ ਨਾਲ। ਲਓ ਵੀ ਮਿੱਤਰੋ, ਇੰਨੀ ਮਿਹਨਤ ਤੋਂ ਬਾਅਦ ਦੋ ਕੋਟ ਅਸੀਂ ਮਾਰ ਚੁੱਕੇ ਹਾਂ। ਇਹਦੇ ਨਾਲ ਲੱਗਦੇ ਹੱਥ ਆਪਾਂ ਇਹਨਾਂ ਦੇ ਫੁੱਟ ਸਟੈਪਾਂ ਦੇ ਵੀ ਆਪਾਂ ਨਾਲ ਮਾਰਤਾ ਪੇਂਟ। ਇਹ ਵੀ ਹੁਣ ਹੋ ਗਏ ਨਵਿਆਂ ਵਰਗੇ। ਇੱਧਰਲੀ ਸਾਈਡ ਦੇਖੋ ਤੁਸੀਂ, ਸਿੰਗਲ ਲੀਫ ਸਸਪੈਂਸ਼ਨ। ਆਹ ਜਿਹੜੀਆਂ ਟਾਇਰ ਰਾਡਾਂ, ਸਟੀਅਰਿੰਗ ਰੋਡਾਂ, ਕਮਾਨੀ ਤੇ ਸਾਰਾ ਕੁਝ ਆਪਾਂ ਡਨ ਕਰ ਚੁੱਕੇ ਹਾਂ। Jack it up. ਇਹਦੇ ਨਾਲ ਹੀ ਫਿਰ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਪਾਂ ਅੱਗੇ ਵੀ ਹੋਰ ਬਹੁਤ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹਿਣਾ, ਇੱਦਾਂ ਇਨਫੋਰਮੇਟਿਵ ਵੀ ਹੋਣ ਜਿਹੜੀਆਂ, ਤੇ ਫਨ ਵਲੌਗਸ ਵੀ ਹੋਣ। ਤੇ ਜੁੜੇ ਰਹੋ ਸਾਡੇ ਨਾਲ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਆਪਣੇ ਦੱਸਿਓ ਜ਼ਰੂਰ ਕਰਕੇ, ਰਿਵਿਊ ਆਪਣਾ ਦਿਓ ਕਮੈਂਟ ਕਰਕੇ ਸਾਰੇ ਵੀ ਕਿੱਦਾਂ ਦਾ ਲੱਗਾ ਸਾਡਾ ਵਲੌਗ, ਫਸਟ ਐਕਸਪੀਰੀਅੰਸ। ਚਲੋ ਜੀ, ਰੱਖੋ ਤੁਸੀਂ ਫਿਰ। ਚਲੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਓਕੇ ਬਾਏ, ਟੇਕ ਕੇਅਰ। Jack it up.